मम्मी करी जा रहे हो ओ देख ओ देख ओ देख ए ए पलटी बाजी ओ गुड गर्ल मेरा हाथ आ गया हाथ आ गया फंस गया हाथ फंस गया आवे ओए ना ते तैनू किने कहि लेट गलाउन नु जपनूर गुच्छे हो गया गुच्छा हो गया जी की करदा जी नूरे नूरा किवें हो गया खुश होई जांदी हुन आपे पलटी कर नूरा किवें हो गया है ये मुद्दा हो गया ओए सीधा करके सीधा हो जाओ आपे आपे सीधा भी हो जाओ हुन चलो लाओ तापू ओखा हो रही है ओखी हो रही है लाओ तापू तापू ला दो करा नूरे छोड़े तापू ला दो आज ही करन लगी है ला दो आज ही करन लगी होना है ना खुली जगह मिल रही है बिस्तरे बुस्तरे खत्म हो गए अमिये चलो मारो शाल ए जड़ा तो बिस्तर है ना ये उते एप्पल जे बने हुए ने ना एप्पल जे देख दी है हुन जपनूर ए जपनूर छोना पोता के गंदा पोता छाले दे छो भी छोना पोता गंदा पोता गंदा पोच थी किन्ने से बैठी हुई पैर पर ना जपनूर ओला अने अदे अदे ते पुट्टा उल्टा पावो एनु ना थोड़ा मुद्दा पाया करो बेड ते उत्ते नूरे ओना दा बहुत ध्यान रखना पेगा ओना पलटी मारन लाग गया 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 ओ तोड़ी गया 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 एप्पल देखी जा रही है देख फड़ दी है इन्हां नु जिवें हाथ च आ जाने जपनूर फड़ दी है देख कलरफुल है ना ओ दे राला हां जी ਓ ਬੋਲੋ ਜੀ ਹੁਣ ਸੋ ਜਾਓ ਕਿਰਪਾ ਕਰਕੇ ਤੁਸੀਂ ਟਾਈਮ ਦੇਖ ਲਓ ਕਿੰਨਾ ਹੋ ਰਿਹਾ ਜਪਨੂਰ ਜੀ ਅਮੀ ਕੀ ਕਹਿੰਦੇ ਆ ਜਪਨੂਰ ਬਾਹਰ ਨਹੀਂ ਜਦੋਂ ਮੈਂ ਲੈ ਕੇ ਗਈ ਹੈ ਜਦੋਂ ਰੋਂਦੀ ਪਈ ਸੀ ਤਾਂ ਕਹਿੰਦੀ ਬਾਹਰ ਲੈ ਕੇ ਜਾ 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 ਉਹਦਾ ਵੀ ਤਾਂ ਬੋਲਿਆ ਮਾਂ ਜਪਨੂਰ ਮੰਮਾ ਨੂੰ ਨਿੰਨੀਆਂ ਆ ਗਈਆਂ ਤੁਸੀਂ ਵੀ ਸੋ ਜਾਓ ਨਾ जपनूर सोएगी तो सो सकता कोई पापा ना खेडिया खेडिया नहीं मुकनी आंदिया हैं जपनूर चलो भाई उठो बना चलो उठो उठो जोर लाओ जोर ला दो जोर ऐसे हाथ ओहो खेडिया खेडिया हाँ देखो हाथ खड़ लिया इन्हें इधरली साइड उठो उठो करो एम ही इन्हें जो इन्हें तो पा अगे नू पा खिच ना अगे नू अगे दी बजाय ना पिछे नू इन्हें पार वाना करना उठो उठो पिछे किसके करेगी नूरा नूरा पोत मेरा नूरा पोत की कदा है नूरा पोत वे बोल ऐ कैप पा के दिखा दो जरा एक मिनट देखा मैं ਆਪਾਂ ਨੂਰੇ ਦੇ ਕੈਪ ਪਾ ਦਗੇ ਨੂਰੇ ਇਹ ਫੌਜੀ ਬੰਦਾ ਇਹਦਾ ਨਹੀਂ ਨਹੀਂ ਇਹਨੂੰ ਬਿਠਾਓ ਗੋਦੀ 'ਚ ਫਿਰ ਵੇਖੀ ਜਾਏਗੀ ਨਾ ਫਿਰ ਪਤਾ ਲੱਗੇਗਾ ਪੂਰੀ ਫਿੱਟ ਆ ਰਹੀ ਹੈ ਛੋਟੀ ਸਾਈਜ਼ ਆ ਗਈ ਅੰਮ੍ਰਿਤਸਰ ਤੋਂ ਲਿਆਂਦੀ ਸੀ ਇਹਦੀ ਅਤੇ ਉਸ ਟਾਈਮ ਮੈਂ ਚੈੱਕ ਕਰਕੇ ਨਹੀਂ ਦੇਖਿਆ ਕਿ ਆਏਗੀ ਵੀ ਕਿ ਨਹੀਂ ਅਤੇ ਆਈ ਨਹੀਂ ਆਵੇ ਨੂਰਾ ਕਿੰਨਾ ਨੋਣਾ ਲੱਗਣਾ ਪੋਪੀ ਨਾਲ ਨੂਰੇ ਇਹਦੇ ਲਾਸਟਿਕ ਵੀ ਹੈਗਾ ਨਾ ਛੋਟੀ ਹੈ ਪਾ ਨੂਰਾ ਫੌਜੀ ਬਣ ਗਿਆ ਉਹ ओ नूरा फौजी बन गया कपड़े नहीं मेरे नूरा फौजी बन गया मम्मा को जाऊंगा जपनूर जपनूर सोने मैं नहीं ककना जे ना मैं ककना नहीं चाची काल करो पहले चाची काल करो आई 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 है हां जी ठीक है ओन जी बोलो सारे नु चाची काल करो पहले
चंगा भाई, आए भाई, चल ठीक है ठीक है, ओके बाय, ओके ओके पुत, ओके सी है जपनूर सोने, पापा की करी जाते पौने दो हो गए, जपनूर नूं लगी आ भुख ते रमन लैण गए वे दुध, आउंदे मम्मा पुत आउंदे आ, आंदे आ आंदे आ आंदे आ आंदे आ आंदे आ मम्मा आंदे आ, नूरे नूरा हुण दुध पीना चाहुंदा है, हां जी जपनूर भी नाल आ, रमन आ गया दुध लैके, हां आ गए मम्मा पुत, आ गए आ गए आ जपनूर दुध पीन लग गया जपनूर, भुखिया लग गया मेरे पुत नू, हुण अखां भी ऐ चक्की जांदा, मच्छर यार बड़ा गंदा जिहा लड़िया वा, हां बड़ा मोटे मोटा सी ਫਰਾਲੀਆਂ ਵਾਲਾ ਮੱਛਰ ਸੀ ਜੇ ਇਹਨੂੰ ਲੜ ਗਿਆ ਜਿਹੜਾ ਸਾਰਾ ਇਹਨੂੰ ਹੀ ਆ ਕੇ ਲੜਿਆ, ਬੱਚੇ ਦਾ ਬੱਚਾ ਹਾਂ ਮਿੱਠਾ ਹੁੰਦਾ ਗਾ ਫੋਨ, ਤਾਂ ਕਰਕੇ ਦੇਖਿਓ ਤੇਰਾ ਤਾਂ ਫੋਨ ਵੈਸੇ ਹੀ ਕੌੜਾ, ਤੇਰੇ ਤਾਂ ਕਾਹਦਾ ਲੜਦਾ ਹੈ, ਬੰਦੇ ਹੀ ਕੌੜੇ ਆ ਤੁਹਾਡੇ ਨਾਲ ਰਹਿ ਰਹਿ ਕੇ ਕੌੜੇ ਬਣ, ਅੱਛਾ ਮੇਰੇ ਜਿੰਨਾ ਮਿੱਠਾ ਬੰਦਾ ਤਾਂ ਹੈ ਹੀ ਨਹੀਂ, ਨਾ ਹੈਗਾ ਨਾ ਹੋਣਾ, ਹੋਈ ਮੋਟੇ ਮੇਰੇ ਦੇ ਸਿਰ ਵੀਡੀਓ ਬਣਾਉਣ ਪਿੱਛੇ ਲੜੀ ਜਾਂਦੀ ਮੇਰੇ ਨਾਲ, ਆਏ ਬਣਾਓ ਮੋਟੇ, ਹਾਏ ਮੋਟੇ, ਆਏ ਬਣਾਓ ਤੇ ਹਾਏ ਮੋਟੇ, ਐਂ ਕਰੀ ਜਾਂਦੀ ਆ, ਮੋਟੇ ਹੈ ਨਹੀਂ ਮੋਟਾ ਮੋਟਾ ਕਹਿ ਕੇ ਮੋਟੇ ਐਵੇਂ ਜਿਹੜਾ ਹੈਗਾ ਮਾੜਾ ਮੋਟਾ ਸਰੀਰ ਮੇਰਾ ਇਹ ਵੀ ਲਿਸਾ ਕਰ ਦੇਣਾ ਮੋਟਾ ਮੋਟਾ ਕਹਿ ਕੇ, ਆਪਾਂ ਤੇ ਦਿਲ ਇੱਛਾ ਕਰਦੇ ਬਈ ਹੈ ਨਾ ਬੱਤ, ਹੈ ਜਪਨੂਰ, ਜਪਨੂਰ ਵੀ ਵੇਖਦੀ ਰਹਿੰਦੀ ਆ ਕਿ ਮੈਨੂੰ ਵੀ ਵੱਡਾ ਹੋਣ ਦੋ, ਦੇਖੋ ਫਿਰ ਮੈਂ ਕੀ ਕੀ ਕਰਦਾ, ਖਲਾਰੇ ਪਾਣਾ ਬੈਚਲਰ ਵਾਲੀ ਹੈ ਕਿਹੜੀ ਤਾਏ ਬੈਚਲਰ ਵਾਲੀ, ਤਾਏ ਵਾਲੀ ਹਾਂ, ਆਹ ਅੱਛਾ ਅੱਛਾ ਅੱਛਾ, ਦੇਖਿਓ ਦੇਖਿਓ ਕਿੰਨਾ ਸੋਹਣਾ ਵੀ ਨਜ਼ਰ ਆ ਰਿਹਾ, ਹਾਂ ਜੋ ਵੀ ਹੈ ਸਵਰਗ ਹੈਗਾ ਨਾ, ਮੇਰਾ ਜੀ ਨਹੀਂ ਕਰਦਾ ਇਸ ਟਾਈਮ ਆਉਣ ਤੋਂ, ਮੋਢੇ ਤੁਸੀਂ ਇੱਥੇ ਰਾਤ ਦਾ ਨਾ ਉਹ ਦੇਖੋਗੇ ਨਾ, ਰਾਤ ਦਾ ਇੱਕ ਟਾਈਮ ਆਪਾਂ ਐਵੇਂ ਜਾਵਾਂਗੇ ਕਿ ਰਾਤ ਦਾ ਇੱਥੇ 12 ਵਜੇ ਤੱਕ ਜਿਹੜਾ ਅੰਮ੍ਰਿਤ ਵੇਲਾ ਦਿਖਾਉਂਦੇ ਨੇ ਨਾ ਸਵੇਰੇ 4 ਵਜੇ, ਤੇ ਰਾਤ ਸਾਰੀ ਸੇਵਾ ਕਰਦੇ ਰਾਤ ਸਾਰੇ ਨਾ, ਫਿਰ ਆਪਾਂ ਸੇਵਾ ਵੀ ਕਰਾਂਗੇ, ਆਪਾਂ ਜਾਵਾਂਗੇ, ਨਿੰਦੇ ਦੇ ਘਰ ਵਾਲੀ ਵਿਚਾਰੀ ਕਹਿੰਦੀ ਸੀਗੀ ਕਹਿੰਦੀ ਮੈਨੂੰ ਲੈ ਜਾਓ, ਮੈਂ ਕਿਹਾ ਕੋਈ ਨਹੀਂ ਹੁਣ ਗਏ ਤੇ ਤੈਨੂੰ ਲੈ ਜਾਵਾਂਗੇ, ਤੇ ਰਾਤ ਦਾ ਉਦੋਂ ਆਪਾਂ ਵੇਖਿਆ, ਮੈਂ ਉਹਨੂੰ ਕਿਹਾ ਵੀ ਆਪਾਂ ਚੱਲ ਉਹਦਾ ਵਿਚਾਰੀ ਦਾ ਹਨਾ ਕਿਸੇ ਦੀ ਯਾਤਰਾ ਕਰਾਣੀ, ਹਾਂ ਤੇ ਚਾਚਾ ਜੀ ਮੈਂ ਕਿਹਾ ਉਹਨੂੰ ਵਿਚਾਰੀ ਨੂੰ ਕਿਹਨੇ ਲੈ ਕੇ ਜਾਣਾ ਨਾ, ਮੇਰੇ ਤਾਇਆ ਜੀ ਸੀ ਨਾ ਜਿਹੜੇ ਹਨਾ ਉਹਨੀ ਤੂੰ ਨੂੰ ਲੈ ਕੇ ਆਏ ਸੀ ਹਜ਼ੂਰ ਸਾਹਿਬ, ਉੱਥੇ ਉਹਨਾਂ ਨੇ ਖਰਚਾ ਚੱਕਿਆ ਸੀ ਉਹਦਾ, ਕਿ ਇਹ ਆਪਣੇ ਵੱਲੋਂ ਇੱਕ ਪਤਾ ਕਿ ਆਪਣੇ ਵੱਲੋਂ ਇੱਕ ਕਿਸੇ ਦੀ ਹੈਲਪ ਕਰ ਲਓ, ਕਹਿ ਜੋ ਚਾਹੇ ਜਿਵੇਂ ਮਰਜ਼ੀ ਲਾ ਲਓ ਹਨਾ, ਸੇਵਾ ਕਰ ਲਓ ਹਨਾ, ਆਪਣੇ ਪਰਮਾਤਮਾ ਦੇ ਲੜ ਲੱਗਣ ਵਾਸਤੇ ਕਿਵੇਂ ਵੀ ਕਰ ਲਓ, ਮਨ 'ਚ ਅਗਰ ਕੋਈ ਚੰਗੇ ਪੁੰਨ ਕਰ ਲਓ ਹਨਾ, ਇਹ ਰਸਤਾ ਹੈ ਕਿਸੇ ਵੀ ਤਰ੍ਹਾਂ ਦਾ ਰਸਤਾ ਕੱਢਦਾ ਪਰਮਾਤਮਾ, ਅਤੇ ਹੁਣ ਜਦੋਂ ਵੀ ਗਏ ਛੇਤੀ ਲਿਆਵੇ ਪਰਮਾਤਮਾ, ਤੇ ਰਾਤੀ ਰਾਤ ਦਾ ਅੰਮ੍ਰਿਤ ਵੇਲਾ ਵੇਖਣਾ ਜਦੋਂ 12 ਵਜੇ ਸਾਰੀ ਸੇਵਾ ਹੁੰਦੀ ਹੈ ਨਾ, ਉੱਥੇ ਸਫਾਈ ਕਰਦੇ ਸਾਰੀ, ਤੇ ਉਸ ਤੋਂ ਬਾਅਦ 2 ਵਜੇ ਪ੍ਰਕਾਸ਼ ਕਰਦੇ ਨੇ, 3 ਵਜੇ ਹੁੰਦਾ, 3:30 ਵਜੇ ਅਸੀਂ ਇੱਕ ਵਾਰ ਮੁੰਡੇ ਗਏ ਸੀਗੇ, ਉਦੋਂ ਫਿਰ ਮੈਂ ਕਿਉਂ ਮੈਂ ਸਬਜ਼ੀ ਸੁਬਜ਼ੀ ਕਟਾਉਣ ਲੱਗ ਗਿਆ ਸੀਗਾ, ਜੇ ਸੱਚੀ ਕਹਾਂ ਤੇ ਮੈਨੂੰ ਹੋਰ ਕੋਈ ਜਾਣਾ ਪਸੰਦ ਨਹੀਂ, ਗੁਰਦੁਆਰੇ ਜਿੰਨੇ ਮਰਜ਼ੀ ਘੁੰਮਾ ਲਓ, ਮਤਲਬ ਉੱਥੇ ਦਿਨ ਦੇਖ ਲਓ ਜਿੰਨੇ ਮਰਜ਼ੀ, ਜੇ ਦੂਰ ਵੀ ਹੈ ਚਾਹੇ ਉਹ ਵੀ ਹੈ, ਪਰਮਾਤਮਾ ਅਗਰ ਜੇ ਆਏ ਆ ਨਾ ਤੇ ਸਿਰਫ ਇੰਨਾ ਕਰਦੇ ਗੁਰੂ ਰਾਮਦਾਸ ਜੀ ਕਰਨਗੇ, ਲੋਕੀ ਕੋਈ ਹਿਸਟੋਰੀਕਲ ਬਿਲਡਿੰਗ ਵੇਖਣ ਜਾਂਦਾ, ਕੋਈ ਕੁਝ ਵੇਖਣ ਜਾਂਦਾ, ਜਿਹੜੀ ਆਪਣੇ ਪੁਰਾਣੀਆਂ
ਚੀਜ਼ਾਂ ਬਣੀਆਂ ਹੋਈਆਂ ਜਿਵੇਂ ਗੁਰਦੁਆਰੇ ਆ ਹਨਾ, ਇੱਥੇ ਆਪਣੇ ਗੁਰੂ ਰਹਿ ਕੇ ਗਏ ਨੇ, ਤੇ ਇਸ ਜਨਮ ਦੇ ਵਿੱਚ ਬੰਦਾ ਉਹੀ ਜਾ ਕੇ ਵੇਖ ਲਏ ਸਾਰੀ ਚੀਜ਼ਾਂ ਦੇ ਦਰਸ਼ਨ ਕਰ ਲਏ, ਤਾਂ ਮੈਂ ਕਹਿੰਦੀ ਹਾਂ ਬਹੁਤ ਵਧੀਆ। ਦੂਜੀਆਂ ਚੀਜ਼ਾਂ ਪਰ ਵਸ ਕਹਿ ਲਓ ਜਾਂ ਕਿਸਮਤ ਕਹਿ ਲਓ, ਕਈ ਵਾਰੀ ਬਾਕੀ ਦੇਖੋ ਉੱਥੇ ਦੇ ਦਰਸ਼ਨ ਕਦੋਂ ਹੋਣਗੇ ਇੱਧਰ ਦੇ ਅੰਮ੍ਰਿਤਸਰ, ਜਲਦੀ ਕਰਾਉਣਗੇ ਪੂਰਾ। ਦੇਖੋ ਬੈਕ ਸਾਈਡ ਤੋਂ ਮੋਟੇ ਉੱਧਰ ਦੇਖੋ, ਉਹਨੇ ਇਹਨਾਂ ਨੇ ਇੱਧਰ ਵੀ ਰਸਤਾ ਬੰਦ ਕਰਤਾ। ਪਹਿਲੇ ਅੰਮ੍ਰਿਤ ਲੈਣਾ ਜਦੋਂ ਲੈਣਾ ਹੁੰਦਾ ਸੀ ਨਾ ਆਪਾਂ ਅੱਗੇ ਵੀ ਆ ਜਾਂਦੇ ਸੀ, ਹੁਣ ਇਹ ਵੀ ਬਸ ਬੰਦ ਕਰਤਾ, ਪਿੱਛੋਂ ਲਵੋ ਪਿੱਛੋਂ, ਉੱਧਰ ਇੱਕ ਹੋਰ ਜਗ੍ਹਾ ਬਣੀ ਹੋਈ ਉੱਥੋਂ ਲਵੋ, ਇੱਧਰ ਵੀ ਨਹੀਂ ਉੜਿਆ। ਇੱਧਰ ਉਹ ਪਤਾ ਕਿੱਧਰੋਂ ਆ ਸਕਦੇ ਆ, ਉਹ ਪਿੱਛੋਂ ਘੁੰਮ ਕੇ ਬਾਹਰੋਂ ਦੀ ਘੁੰਮ ਕੇ ਆ ਸਕਦੇ ਆ, ਉਦੋਂ ਧਿਆਨ ਨਹੀਂ ਦਿੰਦਾ। ਪਤਾ ਕੀ ਗੱਲ ਆ, ਜੇ ਆਪਣੇ ਨੇਚਾ ਮਨ ਚ ਨਾ ਤੇ ਉੱਥੋਂ ਜਿੱਥੋਂ ਮਰਜ਼ੀ ਅੰਮ੍ਰਿਤ ਭਰ ਲਾ, ਠੀਕ ਹੈ। ਬਾਣੀ ਤਾਂ ਕਣ ਕਣ ਦੇ ਵਿੱਚ ਵਾਸ ਹੋਇਆ ਵਾ, ਉੱਥੇ ਸਾਰੇ ਬਾਣੀ ਚੱਲੀ ਜਾਂਦੀ ਹਰ ਵਕਤ ਉੱਥੇ, ਹੈ ਨਾ। ਤੇ ਇਹ ਇੱਕ ਆਪਣੇ ਜਾਣੀ ਕਿ ਵੀ ਹੁੰਦਾ ਗਾ ਵੀ ਆਪਾਂ ਉੱਥੋਂ ਹੀ ਭਰਨਾ ਗਾ, ਹੈ ਨਾ। ਮੈਂ ਉਦੋਂ ਜਦੋਂ ਅਸੀਂ ਮੁੰਡੇ ਮੁੰਡੇ ਗਏ ਹਾਂ ਤੇ ਮੈਨੂੰ ਕਹਿੰਦੇ ਵੀ ਵੀਲ ਚੇਅਰ ਨਹੀਂ ਅੱਗੇ ਲਿਜਾ ਸਕਦੇ ਤੁਸੀਂ, ਫਿਰ ਜਿਹੜੇ ਰਸਤੇ ਵਿੱਚ ਦੀ ਮੁੜਦੇ ਸੀ ਮੱਥਾ ਟੇਕ ਕੇ, ਮੈਨੂੰ ਕਹਿੰਦੇ ਇੱਧਰ ਦੀ ਲੰਘ ਜਾ ਤੂੰ, ਅਤੇ ਫਿਰ ਮੈਂ ਮੱਥਾ ਟੇਕ ਕੇ ਆਇਆ ਸੀਗਾ। ਅੱਛਾ, ਜਿੱਧਰੋਂ ਮੈਂ ਗਈ ਸੀ? ਹਾਂ, ਇਸੇ ਰਸਤੇ ਗਿਆ ਸੀ ਮੈਂ ਅੰਦਰ ਮੱਥਾ ਟੇਕ ਕੇ, ਠੀਕ ਹੈ। ਤੇ ਉਹ ਤਾਂ ਹੁਣ ਦੂਸਰੇ ਗੇਟ ਮੈਨੂੰ ਆਏ, ਦੂਸਰੇ ਗੇਟ ਕੱਢਤਾ ਉਹਨਾਂ ਨੇ, ਇੱਥੋਂ ਤੱਕ ਹੀ ਜਾਂਦੀ ਹੈ, ਉਸ ਤੋਂ ਅੱਗੇ ਨਹੀਂ ਜਾਂਦੀ। ਕਿਉਂਕਿ ਬਾਹਰੋਂ ਆਈ ਹੁੰਦੀ ਹੈ ਨਾ, ਪਤਾ ਕੀ ਗੱਲ, ਬਾਹਰੋਂ ਆਏ ਹੁੰਦੇ ਆ। ਪਤਾ ਕੀ ਗੱਲ ਹੈ ਨਾ, ਮੁੜ ਕੇ ਫਿਰ ਇੱਕ ਮਰਿਆਦਾ ਹੁੰਦੀ ਹੈ ਕਿਸੇ ਵੀ ਚੀਜ਼ ਦੀ, ਹੈ ਨਾ। ਚਲੋ ਠੀਕ ਹੈ ਜੀ, ਅੱਜ ਦੇਖਿਆ ਤੁਸੀਂ ਜੱਪ ਨੂਰ ਹੱਸਦਾ ਖੇਡਦਾ, ਬਹੁਤ ਸਾਰਿਆਂ ਭੈਣ ਭਰਾਵਾਂ ਦੀਆਂ ਵੀ ਮੈਸੇਜ ਆਏ ਆ ਅਤੇ ਕਿ ਵੀ ਤੁਸੀਂ ਜੱਪ ਨੂਰ ਨੂੰ ਜ਼ਿਆਦਾ ਦਿਖਾਇਆ ਕਰੋ, ਅਤੇ ਅਸੀਂ ਜ਼ਿਆਦਾ ਦਿਖਾਇਆ ਕਰਾਂਗੇ ਜੱਪ ਨੂਰ, ਕਿਉਂ ਜੱਪ ਨੂਰ ਦਾ ਆਟੋਮੈਟਿਕ ਹੀ ਹੋਣਾ। ਹਾਂ, ਫਿਰ ਜੱਪ ਨੂਰ ਹੀ ਚੱਲਿਆ ਕਰੂਗਾ, ਜੱਪ ਨੂਰ, ਕਿਉਂ ਹੁਣ ਸਮਝ ਆਉਂਦੀ ਜਾਂਦੀ ਆ ਉਹਨੂੰ ਵੀ ਕਿਹਦੇ ਕੋਲ ਜਾਣਾ। ਮੈਂ ਹੁਣ ਸਮਝਦੀ, ਅੱਗੇ ਕਿਸੇ ਕੋਲ ਜਾਂਦੀ ਨਹੀਂ ਸੀਗੀ, ਹੁਣ ਉਹ ਜਾਣ ਲੱਗ ਗਈ ਥੋੜ੍ਹਾ ਥੋੜ੍ਹਾ, ਅਤੇ ਅੱਗੇ ਤਾਂ 5 ਮਿੰਟ ਰੋਕਦੀ ਸੀ ਅਗਲੇ ਕੋਲ, ਕਹਿ ਦਿੰਦੀ ਸੀ ਅਗਲੇ ਨੂੰ ਚੁੱਕ ਲਓ ਮੈਨੂੰ, ਅਤੇ ਪਰ ਵੀ ਜਾਂਦੀ ਨਹੀਂ ਸੀ ਅਗਲੇ ਕੋਲ, ਵੀ 5 ਕੁ ਮਿੰਟ ਜਾਣਾ ਅਤੇ ਮੁੜ ਕੇ ਰੋਣ ਲੱਗ ਜਾਣਾ। ਹੁਣ ਮੈਂ ਲਵਲੀ ਕੋਲ ਚੱਕੀ ਵੀ ਸੀ ਅਤੇ ਹੁਣ ਮੈਂ ਉਹਨੂੰ ਕਿਹਾ ਨਾ, ਮੈਂ ਕਿਹਾ ਵੀ ਦੂਜਾ, ਮੈਂ ਜਾ ਕੇ ਊਂ ਖੜ ਗਿਆ, ਮੈਂ ਕਿਹਾ ਅਤੇ ਖੜ ਗਿਆ, ਮੇਰੇ ਨਹੀਂ ਬਾਹਾਂ ਕੱਢੇ ਵੀ ਮੈਨੂੰ ਚੱਕੋ, ਅਤੇ ਮੇਰੇ ਲਈ ਬਾਹਾਂ ਕੱਢੇ ਕਹਿੰਦੇ ਮੈਨੂੰ ਚੱਕੋ, ਅਤੇ ਮੈਂ ਕਿਹਾ ਵੀ ਮੈਂ ਤਾਂ ਮਟਰ ਮੋਟਰ ਕੱਢਣ ਵਾਲੇ ਪਏ ਆ ਭਾਈ, ਅਤੇ ਤੇਰੀ ਮੰਮੀ ਕੁੱਟੋ, ਅਤੇ ਤੂੰ ਮੰਮੀ ਕੋਲ ਜਾ ਬੜਾ ਉਹਦੀ ਕੋਲ, ਮੈਨੂੰ ਕੰਮ ਕਰ ਲੈਣ ਦੇ। ਫਿਰ ਚਲੋ ਲਵਲੀ ਕੋਲ ਕਾਫੀ ਟਾਈਮ ਰਹੀ, ਅਤੇ ਚਲੋ ਉਸ ਤੋਂ ਬਾਅਦ ਚੂੰ ਚੂੰ ਜੀ ਕਰਨ ਲੱਗ ਗਈ, ਮੈਨੂੰ ਕਹਿੰਦੀ ਮੈਨੂੰ ਬਾਹਾਂ ਕੱਢੇ ਮੈਨੂੰ ਚੱਕ। ਮੈਂ ਲਵਲੀ ਨੂੰ ਕਿਹਾ ਫਿਰ ਵੀ ਅੰਦਰ ਮੰਮੀ ਕੋਲ, ਇਹਦੇ ਕੋਲ ਛੱਡ ਦੇ। ਚਲੋ ਜੀ, ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ। ਮਾਸੀ ਜੀ ਦੇ ਨਾ ਅੱਜ ਫੋਨ ਆਇਆ ਸੀ, ਵੀਡੀਓ ਕਾਲ ਕੀਤੀ ਸੀ ਉਹਨਾਂ ਨੇ, ਤੇ ਉਹਨਾਂ ਨੇ ਨਾ ਪ੍ਰੈਮ ਬਾਰੇ ਕੁਝ ਦੱਸਿਆ ਸੀ ਮੈਨੂੰ, ਹੈ ਉਹ ਪਤਾ ਨਹੀਂ ਸੀ ਸਾਨੂੰ ਤਾਂ, ਉਹ ਸਾਨੂੰ ਪਤਾ ਨਹੀਂ ਸੀ ਮਾਸੀ ਜੀ। ਮੈਂ ਉਹ ਕਰਕੇ ਵੇਖਿਆ ਸੀ, ਟਰਾਈ ਕੀਤਾ ਸੀ ਕਿ ਉਹਦੇ ਨਾ ਉਹ ਹੈਂਡਲ ਅੱਗੇ ਆ ਗਿਆ ਹੈਂਡਲ, ਹਾਂ ਜਿਹੜਾ ਬੈਕ ਸਾਈਡ ਤੇ ਹੈਂਡਲ ਹੈਗਾ ਸੀ ਉਹਦਾ, ਤੇ ਉਹ ਫਰੰਟ ਅੱਗੇ ਕਰ ਲਿਆ ਅਗਲੀ ਸਾਈਡ, ਤੇ ਉਹ ਹੁਣ ਹੋ ਗਿਆ ਏ। ਥੈਂਕ ਯੂ ਮਾਸੀ ਜੀ, ਤੁਸੀਂ ਦੱਸਿਆ ਸਾਨੂੰ। ਆਂਟੀ ਜੀ ਸਤਿ ਸ਼੍ਰੀ ਅਕਾਲ, ਤੁਸੀਂ ਸਤਿ ਸ਼੍ਰੀ ਅਕਾਲ ਮੇਰੇ ਵਾਸਤੇ ਛੱਡੀ ਸੀ ਐਡਵਾਂਸ ਰਮਨ ਕੋਲ, ਅਤੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਪ੍ਰਵਾਨ ਕਰਨੀ ਸਾਰਿਆਂ ਨੇ, ਅਤੇ ਆਂਟੀ ਜੀ ਨੇ ਵੀ, ਅਤੇ ਸਾਰੇ ਭੈਣ ਭਰਾ ਬਾਬਾ ਦੀਪ ਸਿੰਘ ਜੀ ਦੇ ਪਿੱਛੇ ਫੋਟੋ ਆ ਰਹੀ, ਉਹਨਾਂ ਦੇ ਵੀ ਦਰਸ਼ਨ ਲੈਣ, ਹੈ ਨਾ। ਉਹਨਾਂ ਜਗ੍ਹਾ ਨਵੀਂ ਬਣਾਈ ਹੈ ਇਹਨਾਂ ਨੇ ਸਾਰੀ, ਨੀਚੇ ਵੀ ਇੱਧਰ ਇੱਥੇ ਦਰਸ਼ਨ ਕਰਕੇ ਆਏ ਸੀ, ਇੱਥੇ ਨਾ ਮੈਂ ਇੱਕ ਚਿੱਠੀ ਪਾਈ ਸੀ। ਹੈ ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ।